ਕਿਉਂਕਿ ਜਿਨ੍ਹਾਂ ਦਿਲਾਂ ਦੇ ਟੁੱਟ ਗਏ ਪੁਰਜ਼ੇ ਤੇ ਟੁੱਟ ਗਈਆਂ ਸਭ ਤਾਰਾਂ ਜਿਨ੍ਹਾਂ ਦਿਲਾਂ ਦੇ ਟੁੱਟ ਗਏ ਪੁਰਜ਼ੇ ਅਤੇ ਟੁੱਟ ਗਈਆਂ ਸਭ ਤਾਰਾਂ ਅੰਦਰ ਇਸ਼ਕ ਮੁਹੰਮਦੀ ਨਹੀਂ ਤਾਇਓ ਰਲ ਗਏ ਸੰਗ ਮੁਰਦਾਰ ਤੇ ਕਦਰ ਨਬੀ ਦਾ ਇਹ ਕੀ ਜਾਣਨ ਮੁਨਕਰ ਲੋਕ ਕਮੀਨੇ ਕਦਰ ਨਬੀ ਦਾ ਜਾਣਨ ਵਾਲੇ ਯਾਰੋ ਸੋ ਗਏ ਵਿੱਚ ਮਦੀਨੇ ਕਦਰ ਨਬੀ ਦਾ ਇਹ ਕੀ ਜਾਣਨ ਮੁਨਕਰ ਲੋਕ ਕਮੀਨੇ ਕਦਰ ਨਬੀ ਦਾ ਸੁਣੀ ਜਾਣਨ ਤੇ ਸਾਫ ਜਿਨ੍ਹਾਂ ਦੇ ਸੀਨ ਜਿਨ੍ਹਾਂ ਦੇ ਦਿਲ ਦੇ ਅੰਦਰ ਕੋਈ ਖੋਟ ਨਹੀਂ ਮੁਨਾਫਕਤ ਨਹੀਂ ਸੁਨੀ ਜਿਹੜਾ ਹੈ ਨਾ ਇਹਦੇ ਦਿਲ ਵਿੱਚ ਮੁਨਾਫਕਤ ਨਹੀਂ ਹਜ਼ੂਰ ਦੇ ਬਾਰੇ ਸੁਨੀ ਕਦੀ ਮੁਨਾਫਕਤ ਕਰ ਨਹੀਂ ਸਕਦੀ ਹਜ਼ੂਰ ਦੇ ਆਲ ਤੇ ਅਸਹਾਬ ਦੇ ਬਾਰੇ ਕਦੀ ਸੁਨੀ ਜਿਹੜਾ ਹੈ ਉਹ ਮੁਨਾਫਕਤ ਕਰ ਨਹੀਂ ਸਕਦਾ ਉਹਦੀ ਨੀਅਤ ਉਹਦਾ ਸੀਨਾ ਸਾਫ਼ ਹੋਏ ਇਹੀ ਮੁਨਾਫਕਤ ਕਰਦੇ ਮੰਨਣ ਵਾਲੇ ਵਾਸਤੇ ਕੁਰਾਨ ਦੀ ਇੱਕ ਆਇਤ ਵੀ ਨਬੀ ਦੀ ਇੱਕ ਹਦੀਸ ਵੀ ਕਾਫੀ ਹੈ ਮੈਂ ਕੁਰਾਨ ਵੀ ਪੜ੍ਹਿਆ ਔਰ ਹਦੀਸਾਂ ਵੀ ਪੜ੍ਹੀਆਂ ਨੇ ਹਰ ਚੀਜ਼ ਸਾਬਿਤ ਵੀ ਕੀਤੀ ਹੈ ਆਓ ਦੋਸਤਾਂ ਨਿਗਰਾਮੀ ਗੌਰ ਫਰਮਾਓ ਰਹਿਮਤ ਆਲਮ ਇਸ ਕਾਇਨਾਤ ਦੇ ਅੰਦਰ ਜਲਵਾ ਗਰ ਹੋਏ ਹਰ ਉਮੀਦ ਰੱਖਣ ਵਾਲੀ ਮਾਂ ਨੂੰ ਰੱਬੇ ਕਾਇਨਾਤ ਨੇ ਬੇਟਾ ਅਤਾ ਫਰਮਾਇਆ ਕਿਉਂ ਬੇਟੀਆਂ ਨੂੰ ਜ਼ਿੰਦਾ ਦਰਗੋਰ ਕਰ ਦਿੱਤਾ ਜਾਂਦਾ ਸੀ ਅੱਲਾ ਰੱਬੁਲ ਇੱਜ਼ਤ ਨੇ ਫਰਮਾਇਆ ਮੇਰਾ ਮਹਿਬੂਬ ਰਹਿਮਤਨ ਲਿਲ ਆਲਮੀਨ ਬਣ ਕੇ ਤਸ਼ਰੀਫ ਲਿਆ ਰਿਹਾ ਮੈਂ ਨਹੀਂ ਚਾਹੁੰਦਾ ਮੇਰਾ ਮਹਿਬੂਬ ਵੀ ਆਵੇ ਤੇ ਕੋਈ ਬੱਚੀ ਜ਼ਿਬਾ ਹੋ ਜਾਵੇ ਜ਼ਿੰਦਾ ਦਰਗੋਰ ਕੀਤੀ ਜਾਵੇ ਇਹ ਤੇ ਮੇਰੇ ਮਹਿਬੂਬ ਦੀ ਰਹਿਮਤਨ ਲਿਲ ਆਲਮੀਨੀ ਵਾਲੀ ਚਾਦਰ ਤੇ ਧੱਬਾ ਲੱਗ ਜਾਏਗਾ ਇਹ ਦਾਗ ਲੱਗ ਜਾਏਗਾ ਇਸ ਤੋਂ ਤੇ ਅੱਜ ਕੋਈ ਬੱਚੀ ਪੈਦਾ ਨਾ ਹੋਵੇ ਅੱਜ ਜਿਹੜੀ ਵੀ ਉਮੀਦ ਰੱਖਣ ਵਾਲੀ ਮਾਂ ਹੈ ਮੇਰੇ ਮਹਿਬੂਬ ਦੀ ਆਮਦ ਦੇ ਸਦਕੇ ਹਰ ਉਸ ਮਾਂ ਨੂੰ ਬੇਟਾ ਤਾਂ ਫਰਮਾਇਆ ਜਾਏ ਸੀਰਤ ਨਿਗਾਰਿਆਂ ਨੇ ਲਿਖਿਆ ਤੁਸੀਂ ਵੀ ਕਿਤਾਬਾਂ ਦੇ ਅੰਦਰ ਪੜ੍ਹਿਆ ਹੈ ਦੋਸਤਾਂ ਨੇ ਗ੍ਰਾਮੀ ਆਪਣੀਆਂ ਬਿਗਾਨੀਆਂ ਤਮਾਮ ਕਿਤਾਬਾਂ ਦੇ ਅੰਦਰ ਮੌਜੂਦ ਹੈ ਅੱਲਾ ਰੱਬੁਲ ਇੱਜ਼ਤ ਨੇ ਹਜ਼ੂਰ ਦੀ ਆਮਦ ਦੇ ਉੱਤੇ ਮਾਈਆਂ ਨੂੰ ਬੇਟੇ ਅਤਾ ਫਰਮਾਏ ਪੂਰਾ ਸਾਲ ਰੱਬ ਨੇ ਪੁੱਤਰ ਅਤਾ ਫਰਮਾਏ ਬੋਲੋ ਪੂਰਾ ਸਾਲ ਰੱਬ ਨੇ ਪੁੱਤਰ ਅਤਾ ਫਰਮਾਏ ਪੂਰੀ ਦੁਨੀਆਂ ਦੇ ਅੰਦਰ ਜਿੱਥੇ ਜਿੱਥੇ ਉਮੀਦ ਰੱਖਣ ਵਾਲੀਆਂ ਮਾਈਆਂ ਸਨ ਸਭ ਨੂੰ ਰੱਬ ਨੇ ਬੇਟੇ ਅਤਾ ਫਰਮਾਏ ਦੋਸਤਾਂ ਨੇ ਗ੍ਰਾਮੀ ਗੋਇਆ ਰੱਬ ਨੇ ਦੱਸਿਆ ਹੈ ਕਿ ਇਹ ਮੈਂ ਆਪਣੇ ਮਹਿਬੂਬ ਦੀ ਆਮਦ ਦੇ ਤਵੱਸਲ ਦੇ ਨਾਲ ਹਰ ਘਰ ਬੇਟਾ ਅਤਾ ਫਰਮਾ ਕੇ ਹਰ ਉਮੀਦ ਰੱਖਣ ਵਾਲੀ ਮਾਂ ਨੂੰ ਬੇਟਾ ਅਤਾ ਫਰਮਾ ਕੇ ਦਰ ਹਕੀਕਤ ਆਪਣੇ ਮਹਿਬੂਬ ਦੀ ਆਮਦ ਦੀ ਖੁਸ਼ੀ ਦਾ ਜਸ਼ਨ ਮਨਾ ਰਿਹਾ ਦੋਸਤਾਂ ਨੇ ਗ੍ਰਾਮੀ ਜਿਸ ਘਰ ਬੱਚਾ ਪੈਦਾ ਹੋਵੇ ਉਸ ਘਰ ਵਾਲੇ ਵੀ ਖੁਸ਼ ਆਵਾਂਢੀ ਵੀ ਖੁਸ਼ ਅਵਾਂਢੀ ਤੇ ਗਵਾਂਢੀ ਵੀ ਖੁਸ਼ ਉਸ ਬੱਚੇ ਦੇ ਨਾਨਕੇ ਵੀ ਖੁਸ਼ ਉਸ ਬੱਚੇ ਦੇ ਦਾਦਕੇ ਵੀ ਖੁਸ਼ ਗੋਇਆ ਮੁਹੱਲੇਦਾਰ ਹਰ ਜਗ੍ਹਾ ਹਰ ਖਾਨਦਾਨ ਦੇ ਅੰਦਰ ਖੁਸ਼ੀ ਦਾ ਸਮਾਂ ਹੋਇਆ ਹੋਵੇਗਾ ਅੱਲਾ ਰੱਬੁਲ ਇੱਜ਼ਤ ਦਰ ਹਕੀਕਤ ਆਪਣੇ ਮਹਿਬੂਬੇ ਕਰੀਮ ਸੱਲੱਲਾਹੁ ਅਲੈਹਿ ਵਾਲੀ ਸਲਮ ਦੀ ਆਮਦ ਦੀ ਜਸ਼ਨ ਦੀ ਖੁਸ਼ੀ ਮਨਾ ਰਹੇ ਹੈ ਕਿਉਂਕਿ ਮੱਕੇ ਦਾ ਉਹ ਜਿਹੜਾ ਦੌਰ ਸੀ ਕੁਫਾਰ ਸਨ ਦੋਸਤਾਂ ਨੇ ਗ੍ਰਾਮੀ ਕਾਫਿਰ ਸਨ ਸਾਰਿਆਂ ਦੀ ਤਵੱਜੋ ਉਧਰ ਹੈ ਨਾਰਾ ਤਕਬੀਰ ਨਾਰਾ ਰਿਸਾਲਤ ਨਾਰਾ ਤਹਿਕੀਕ ਨਾਰਾ ਹੈਦਰੀ ਜਸ਼ਨ ਈਦ ਮਿਲਾਦ ਉਨ ਨਬੀ ਮੇਰੇ ਵੱਲ ਤਵੱਜੋ ਮਿਹਰਬਾਨੀ ਸਾਰੇ ਦੋਸਤੋ ਆਓ ਹਜ਼ੂਰ ਅਲੈਹਿ ਸਲਾਤੁ ਵਸਲਾਮ ਦੀ ਆਮਦ ਜਦੋਂ ਹੋਈ ਹੈ ਮੱਕੇ ਦੇ ਅੰਦਰ ਕੁਫਰ ਦੀ ਤਾਰੀਕੀ ਤੇ ਕੁਫਰ ਦਾ ਅੰਧੇਰਾ ਸੀ ਰੱਬ ਨੂੰ ਪਤਾ ਸੀ ਮੈਂ ਮਹਿਬੂਬ ਭੇਜ ਰਿਹਾ ਵਾਂ ਇੱਥੇ ਮੰਨਣ ਵਾਲਾ ਤੇ ਹੈ ਹੀ ਕੋਈ ਨਹੀਂ ਘਰ ਵਾਲਿਆਂ ਤੇ ਖੁਸ਼ੀ ਖਾਨਦਾਨ ਵਾਲਿਆਂ ਤੇ ਖੁਸ਼ੀ ਮਗਰ ਬੇਗਾਨਿਆਂ ਨੂੰ ਕੋਈ ਖੁਸ਼ੀ ਨਹੀਂ ਮਗਰ ਅੱਲਾ ਰੱਬੁਲ ਇੱਜ਼ਤ ਨੇ ਹਰ ਉਮੀਦ ਰੱਖਣ ਵਾਲੀ ਮਾਂ ਨੂੰ ਬੇਟਾ ਅਤਾ ਫਰਮਾ ਕੇ ਆਪਣਿਆਂ ਨੂੰ ਵੀ ਖੁਸ਼ੀਆਂ ਅਤਾ ਕੀਤੀਆਂ ਬੇਗਾਨਿਆਂ ਨੂੰ ਵੀ ਖੁਸ਼ੀਆਂ ਅਤਾ ਫਰਮਾਈਆਂ ਰੱਬ ਨੇ ਦੱਸਿਆ ਮੇਰੇ ਮਹਿਬੂਬ ਇਹ ਤੇ ਤੈਨੂੰ ਨਹੀਂ ਜਾਣਦੇ ਇਹਨਾਂ ਨੂੰ ਤੇ ਪਤਾ ਨਹੀਂ ਆਉਣ ਵਾਲਾ ਕੌਣ ਹੈ ਮੈਨੂੰ ਤੇ ਪਤਾ ਕਿ ਮੈਂ ਜਿਹਨੂੰ ਭੇਜ ਰਿਹਾ ਵਾਂ ਉਹ ਰਹਿਮਤਨ ਲਿਲ ਆਲਮੀਨ ਹੈ ਉਹ ਖਾਤਮੁਨ ਨਬੀਯੀਨ ਹੈ ਉਹ ਇਮਾਮੁਲ ਅੰਬੀਆ ਹੈ ਉਹ ਮੁਹੰਮਦ ਮੁਸਤਫਾ ਹੈ ਉਹ ਅਹਿਮਦ ਮੁਜਤਬਾ ਹੈ ਦੋਸਤਾਂ ਨੇ ਗ੍ਰਾਮੀ ਰੱਬ ਨੇ ਆਪਣੇ ਮਹਿਬੂਬੇ ਕਰੀਮ ਦੀ ਆਮਦ ਦਾ ਜਸ਼ਨ ਮਨਾਇਆ ਰੱਬ ਨੇ ਹਰ ਘਰ ਬੇਟਾ ਦੇ ਕੇ ਹਰ ਖਾਨਦਾਨ ਦੇ ਅੰਦਰ ਬੇਟਾ ਅਤਾ ਫਰਮਾ ਕੇ ਹਜ਼ੂਰ ਦੀ ਆਮਦ ਦੀ ਖੁਸ਼ੀ ਦਾ ਇਜ਼ਹਾਰ ਫਰਮਾਇਆ ਦੋਸਤਾਂ ਨੇ ਗ੍ਰਾਮੀ ਇੰਜ ਕਹਿ ਲਓ ਕਿ ਘਰ ਅਬਦੁਲ ਰੰਗ ਲੱਗ ਗਏ ਘਰ ਅਬਦੁੱਲਾ ਦੇ
جد کل جگدہ سلطان آیا ان جڑے کسی کہیں اس انتظار وی سننا انہاں دی ان انتظار دی گھڑی ختم ہو گئی ہن میں قرآن حدیث دے دلائل دے چکا ہن جڑے اس انتظار وی سن ہن اور دامن پھلا کے بیٹھ جاؤ رنگ لگ گئے گھر عبداللہ دے جد کل جگدہ سلطان آیا رنگ لگ گئے گھر عبداللہ دے جد کل جگدہ سلطان آیا ساڈی بخشش دا سامان آیا رنگ لگ گئے گھر عبداللہ دے جد کل جگدہ سلطان آیا ساڈی بخشش دا سامان آیا محبوب خدا دی آمد تے محبوب خدا دی آمد تے اسا خوش ہونے سڈ حق بندا ایک باری سارے دوست باب ہاتھ چکے ذرا محبت نال اظہار کر لو اگر تھکے نہیں بیٹھے محبوب خدا دی آمد تے اسا خوش ہونے سڈ حق بندا محبوب خدا دی آمد تے اسا خوش ہونے سڈ حق بندا اسا کافر نہیں اسا مومن ہاں اوے اسا کافر نہیں اسا مومن ہاں مومن دا عین ایمان آیا سڈی بخشش دا سامان آیا ونج موسیٰ جا کو تور اتے تا خالق دی ہی گل بات ہووے ونج صدقے موسیٰ ونج صدقے موسیٰ کو تور اتے تا خالق دی ہی گل بات ہووے ونج صدقے عام نہ جائے تو ونج صدقے عام نہ جائے تو جد گھر رب دا قرآن آیا ساڈی بخشش دا سامان آیا رنگ لگ گئے گھر عبداللہ دے جد کل جگدہ سلطان آیا ساڈی بخشش دا سامان آیا نعرہ تکبیر نعرہ رسالت نعرہ تحقیق نعرہ حیدری تاجدار ختم نبوت